सुखदीप तू वड्डी है, तू इन्हां दोनों का ख्याल रख। अंदर जाके चाची जी नूं तंग नहीं करना, हां उत्थे जाके रौला नहीं पाउणा, नहीं तां तुहाडा निक्का जिहा वीर जाग पएगा। मां साडा वीर किवें हो गया, उह तां चाचा चाची दा बेटा है ना। नहीं पुत्तर, तेरे पापा ते चाचा तो थोड़े ने, दोवें तेरे दादा दादी दे प्यारे लाल ने। चाचा चाची दा बेटा अपने परिवार दा ही पुत्तर होया ना, तुहाडा निक्का जिहा वीर। मेरा निक्का जिहा वीर मैं सारा दिन उसनु खड़ाया करांगी। जा नहीं जा, ए फॉर एप्पल ता मैं ही सिखाऊंगी। ओ हां भाई हां, ओ तोडे तिन्ना दा भरा और असि सारे रल के उनु खड़ावांगे। ओए मैं तानु अपनी उंगल फड़ा के खेतां च घुमान ले लेके जावांगा। सत्ते खैरा, ज्यों जग्गा होवे मेरीयां धीयां दा निक्का जिहा वीर, साडे कुल दा चानन, रब उसकी उम्र लंबी करे। आओ चलिए। लख लख वधाइयां होन मेरी परम नूं। मेरे छोटे वीर, पहला दे तू मैनू वधाई, फिर मैं दवांगा तेनू वधाइयां। भाई तेरे बापू बनन दे नाल मैनू एवें लगता है जिवें मेरा रुतबा होर उच्चा हो गया। मेरी परम बहुत बहुत मुबारक हो। लोकी भला कदों चाहुंदे सी साडे घर पुत्त जम्मे, पर मैं भी प्यो दी धी जिते अड़ी रही भी जम्मू ता पोती जम्मू। इस वास्ते भावें मैनू तीन तीन वारी गर्भपात कराने पए, इन्हां नाल भी आढा लाना पिया, रब नाल भी लड़ाई करनी पई। पर जाई ए मुंडे वर्गियां कुड़ियां भी तां तेरियां ने। ना भाई ना, ये कुड़ियां थोड़ियां ही ने, मेरा ताहा पुत्तर है। ते नाले कुड़ी मुंडे विच फर्क ता है ही, पुत्तां नाल खानदान दा नाम चलदा है, रोशन हुंदा है नाम। ते धीआं ने कल नूं व्याह के बगाने करे जाणा, इन्हां दा सानूं कदा सहारा। ते भरजाई ए मुंडे वर्गियां धीआं वी ता तुहाडियां ही है। साडियां कुड़ियां नहीं श्रीमान, साडियां नहीं तुहाडियां कुड़ियां। ਸਾਡਾ ਘਰ ਹੈ ਸਾਡਾ ਗੁਰਨੂਰ, ਸੋਹਣਾ ਪੁੱਤ। ਆਪਣੀਆਂ ਧੀਆਂ ਨੂੰ ਜਿੱਥੇ ਮਰਜ਼ੀ ਵਿਆਹੋ, ਉਦੋਂ ਤਾਂ ਕੁੜੀਆਂ ਜੰਮ ਜੰਮ ਕੇ ਢੇਰ ਲਾ ਲਿਆ, ਪਤਾ ਤਾਂ ਤੁਹਾਨੂੰ ਉਦੋਂ ਲੱਗੂ ਜਦੋਂ ਵਿਆਹਣੀਆਂ ਪਈਆਂ। ਕੋਈ ਗੱਲ ਨੀ ਪਰਮ, ਪਾਲ ਵੀ ਲਵਾਂਗੇ ਤੇ ਵਿਆਹ ਵੀ ਕਰਕੇ ਦਿਖਾਵਾਂਗੇ। ਕੋਸ਼ਿਸ਼ ਕਰਾਂਗੇ ਕਿ ਅਫਸਰ ਵੀ ਬਣਾ ਦਈਏ। ਵੱਡੇ ਆਏ ਪਿਆਰ ਚ ਤੁਹਾਨੂੰ ਬਣੇ, चार घंटे मत्था मारती रही भी ना जाओ ना जाओ, पर मेरी कदे कुछ सुने ता ना। जाओ जाओ जाओ, निकलो साडे करो। असि इत्थे वधाई देण आए सी, इज्जत थोण ले नहीं आए। जाओ साडे करो। ये वड्डे मुंडे दे हेजले डॉक्टरां को गए सी, डॉक्टरां को कई टेस्ट करवाए आ, पैसे खर्चे आ पैसे, फिर चाके एक कुड़िया तो हटा खड़ा छुपया वा। एक गल याद रखी परम, पाल तू भी ना भुली, अज धीआं त्यागियां नूं धक्के मारे ने तुसीं, समय दा की पता हुंदा, हो सकदा है कल नूं इही धीआं तुहाडे किसे काम आ, फिर तुहानूं पता लगेगा कि धीआं की हुंदियां ने। तुसीं पाप कमाया है, फिर भी मेरी आसीसां नूं पाओ। साडे परिवार दा चिराग रोशन करो। ਪਾਲ ਪਾਲ ਕਰਦੀ ਦਾ ਮੂੰਹ ਨਹੀਂ ਸੀ ਥੱਕਦਾ ਤੇਰਾ,
ਆ ਵੇਖ ਲੈ ਸੁਰਜੀਤ ਕੋਰੇ ਆਪਣੇ ਛੋਟੇ ਪੁੱਤਰ ਦੇ ਕਾਰੇ ਗੁਰ ਇਕਬਾਲ ਤੇ ਮਨਜੀਤ ਆਪਣੀ ਕੁੜੀਆਂ ਨੂੰ ਲੈ ਕੇ ਗਏ ਸੀ ਸਾਡੇ ਪੋਤੇ ਨੂੰ ਦੇਖਣ ਲਈ ਹੰਕਾਰ ਦੇ ਮਾਰਿਆਂ ਨੇ ਧੱਕੇ ਮਾਰ ਮਾਰ ਕੇ ਬਾਹਰ ਕੱਢਤਾ ਧੀਆਂ ਧਿਆਣੀਆਂ ਨੂੰ ਪਤਾ ਨੀ ਕਦੋਂ ਅਕਲ ਆਣੀ ਹੈ ਆਣੀ ਵੀ ਹੈ ਕਿ ਨਹੀਂ ਮੈਨੂੰ ਕੀ ਪਤਾ ਸੀ ਕਿ ਢਿੱਡੋ ਜੰਮਿਆ ਪਾਲ ਇਹੋ ਜਿਹਾ ਨਿਕਲੋ ਕੱਢ ਤਾਂ ਸਾਰੇ ਪਿੰਡ ਵਿੱਚ ਪਿਓ ਦਾਦੇ ਦਾ ਨਾਂ ਸਾਰਾ ਪਿੰਡ ਸਾਨੂੰ ਸਿਰ ਤੇ ਚੁੱਕੀ ਫਿਰਦਾ ਹੈ ਤੇ ਸਾਡਾ ਇਹ ਪੁੱਤਰ ਸਾਡੀ ਇੱਜ਼ਤ ਮਿੱਟੀ ਚ ਰੋਲ ਰਿਹਾ ਹੈ ਹੇ ਸੱਚਿਆ ਪਾਤਸ਼ਾਹ ਇਹੋ ਜਿਹੇ ਪੁੱਤ ਨਾਲੋਂ ਤਾਂ ਦੋ ਤਿੰਨ ਧੀਆਂ ਹੀ ਦੇ ਦਿੰਦਾ ਸਾਡਾ ਪੁੱਤੀ ਸਾਡੀ ਇੱਜ਼ਤ ਮਿੱਟੀ ਚ ਤਾਂ ਨਾ ਰੋਲਦਾ ਸਾਡਾ ਘਰ ਫੂਕ ਕੇ ਤਮਾਸ਼ਾ ਤਾਂ ਨਾ ਵੇਖਦਾ ਵੱਡੇ ਤੋਂ ਛੋਟੀਆਂ ਦੋ ਧੀਆਂ ਦਾ ਗਲ ਘੁੱਟ ਕੇ ਨਾ ਮਾਰਿਆ ਹੁੰਦਾ ਤੇ ਅੱਜ ਆਹ ਹਾਲਤ ਨਾ ਹੁੰਦੀ ਤਾਨੀ ਅਕਲ ਤੇ ਕੀ ਪਰਦਾ ਪੈ ਗਿਆ ਸੀ ਸਾਰਿਆਂ ਦੇ ਜਿਵੇਂ ਕਿਸੇ ਨੇ ਕਿਹਾ ਬਸ ਉਵੇਂ ਉਹਦੇ ਮਗਰ ਲੱਗ ਪਏ ਸਾਰਾ ਇਲਜ਼ਾਮ ਮੇਰੇ ਤੇ ਨਾ ਮੜੀ ਜਾਓ ਇਹ ਸਾਰਾ ਕਾਰਾ ਤਾਂ ਵੱਡੇ ਬੇਬੇ ਜੀ ਦਾ ਕੀਤਾ ਹੋਇਆ ਉਹਨਾਂ ਨੇ ਤਿੰਨਾਂ ਧੀਆਂ ਦਾ ਗਲ ਘੁੱਟ ਕੇ ਮਾਰਿਆ ਸੀ ਮੇਰੀ ਅਕਲ ਤੇ ਪਤਾ ਨੀ ਕੀ ਪੱਥਰ ਪੈ ਗਏ ਸੀ ਮੇਰੀ ਅਕਲ ਨੂੰ ਪਤਾ ਨੀ ਕੀ ਹੋ ਗਿਆ ਸੀ ਹਾਂ ਹੁਣ ਮੈਨੂੰ ਸਮਝ ਆਉਂਦੀ ਹੈ ਕਿ ਧੀਆਂ ਹੀ ਮਾਪਿਆਂ ਦੀ ਸਾਰ ਲੈਂਦੀਆਂ ਮਾਪਿਆਂ ਦਾ ਸੁੱਖ ਦੁੱਖ ਬਣਾਉਂਦੀਆਂ ਘਰ ਵਿੱਚ ਬੇਸ਼ੱਕ ਕੁਝ ਮਰਜ਼ੀ ਹੁੰਦਾ ਰਹੇ ਬਾਹਰ ਸੂਹ ਤੱਕ ਨੀ ਲੱਗਣ ਦਿੰਦੀਆਂ ਕਲੀ ਦੀ ਪੱਗ ਮੇਰੇ ਵੀਰ ਦੀ ਮੈਂ ਵੀ ਖੇਡੂੰਗੀ ਨਹੀਂ ਤਾਂ ਖੇਡ ਵਿਗਾੜ ਦੂੰਗੀ ਮੈਂ ਵੀ ਕਿੱਕਲੀ ਪਾਉਂਗੀ ਨਹੀਂ ਤਾਂ ਚੱਲੋ ਸਾਰੇ ਘਰ ਨੂੰ ਆ ਜਾ ਤੂੰ ਵੀ ਕਿੱਕਲੀ ਪਾ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ ਦੁਪੱਟਾ ਮੇਰੇ ਭਾਈ ਦਾ ਫਿੱਟੇ ਮੁਜਵਾਈ ਦਾ ਆ ਮੇਰਾ ਪੁੱਤਰ ਮੇਰੇ ਕੋਲ ਪਾਪਾ ਪਾਪਾ ਇੱਕ ਗੱਲ ਪੁੱਛਾਂ ਗੁੱਸੇ ਤਾਂ ਨਹੀਂ ਹੋਵੋਗੇ ਨਾ ਪੁੱਤਰ ਪੁੱਛ ਪਾਪਾ ਸੱਚੀ ਦੱਸੋ ਝਿੜਕੋਗੇ ਤਾਂ ਨਹੀਂ ਨਾ ਪੁੱਤਰ ਤੈਨੂੰ ਕਿਹਾ ਨਾ ਤੂੰ ਗੱਲ ਪੁੱਛ ਪਾਪਾ ਗੁਰਮੁਖ ਦੇ ਮੰਮੀ ਪਾਪਾ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੇ ਹੋ ਬੇਟਾ ਬਸ ਪਾਪਾ ਮੇਰਾ ਕੋਈ ਵੀਰ ਕਿਉਂ ਨਹੀਂ ਹੈ ਬੇਟਾ ਅਗਰ ਅਸੀਂ ਵੀ ਪੁੱਤਰ ਦੀ ਲਾਲਸਾ ਵਿੱਚ ਪੈ ਜਾਂਦੇ ਤੇ ਤੁਸੀਂ ਤਿੰਨੋਂ ਭੈਣਾਂ ਕਿੱਥੋਂ ਆਉਂਦੀਆਂ ਤੇ ਹੁਣ ਤੁਸੀਂ ਤਿੰਨੋਂ ਭੈਣਾਂ ਮੇਰੇ ਤਿੰਨ ਪੁੱਤਰ ਹੋ ਦੱਸੋ ਸਾਨੂੰ ਕਿਸ ਦਾ ਕੀ ਘਾਟਾ ਹੈ ਪੁੱਤਰ ਤੁਸੀਂ ਵੇਖਿਆ ਨਹੀਂ ਗੁਰਨੂਰ ਨੂੰ ਸੋਚਿਆ ਸੀ ਵੱਡਾ ਹੋ ਕੇ ਨਾਮ ਰੋਸ਼ਨ ਕਰੇਗਾ ਛੋਟੇ ਹੁੰਦੇ ਨਾਮ ਚੁਕਾਉਣ ਲੱਗਿਆ ਇੱਜ਼ਤ ਕਰਨੀ ਤਾਂ ਦੂਰ ਇੱਕ ਇੱਕ ਦੇ ਸੌ ਸੌ ਜਵਾਬ ਦਿੰਦਾ ਰੱਬ ਦੀ ਖੇਡ ਵੀ ਵੇਖੋ ਤਿੰਨ ਧੀਆਂ ਨੂੰ ਕੁੱਖ ਵਿੱਚ ਹੀ ਕਤਲ ਕਰਵਾ ਦਿੱਤਾ ਸੀ ਗੁਰੂ ਦਾ ਨੂਰ ਸਮਝ ਕੇ ਇਹ ਪੁੱਤਰ ਕੀ ਨਜ਼ਾਰੇ ਵਖਾਏਗਾ ਹੁਣ ਪਾਲ ਤੇ ਪਰਮ ਦਾ ਤਾਂ ਰੱਬ ਹੀ ਰਾਖਾ ਰੱਬ ਹੀ ਰਾਖਾ ਗੁਰਨੂਰ ਪੁੱਤ ਰੋਟੀ ਖਾ ਨਾ ਮੇਰਾ ਪੁੱਤ ਰੋਟੀ ਖਾਈ ਦੀ ਹੈ ਤਾਂ ਹੀ ਵੱਡੇ ਹੋਈ ਦਾ ਮੇਰਾ ਪੁੱਤ ਬਹੁਤ ਸਿਆਣਾ ਹੈ ਸਾਰੀ ਰੋਟੀ ਖਾਏਗਾ ਪੁੱਤਰ ਗੁਰਨੂਰ ਵੇਖ ਮੈਂ ਕਿੰਨੀਆਂ ਸੋਹਣੀਆਂ ਸੋਹਣੀਆਂ ਡਰੈਸਾਂ ਲੈ ਕੇ ਆਇਆ ਤੇਰੇ ਲਈ ਵੇਖੀ ਪਰਮ ਇੱਕ ਦਿਨ ਮੇਰਾ ਪੁੱਤਰ ਗੁਰਨੂਰ ਮੰਨੇ ਵਾਲਾ ਆਂਦਾ ਹੈ ਗਲੀ ਚ ਉਹਨੂੰ ਦੇ ਦੂੰਗਾ ਮੈਂ ਮੇਰੀ ਡਰੈਸ ਆ ਤਾਂ ਮੇਰੇ ਲਈ ਹੈ
ਮੰਮੀ ਨੂੰ ਪਤਾ ਹੈ ਮੇਰੀ ਪਸੰਦ ਦਾ ਹੈ। ਤਾਂ ਮੇਰੀ ਡਰੈਸ ਕਿਹੜੇ ਇੰਨੀ ਮਾੜੀ ਹੈ, ਤੇਰੇ ਨਾਲੋਂ ਸੋਹਣੀ ਹੈ। ਮੇਰੇ ਤੋਂ ਤਾਂ ਗੁਲਾਬੀ ਰੰਗ ਬੜਾ ਹੀ ਜੱਚਦਾ। ਆਹੋ ਜੀ, ਲਾਡ ਮੇਰੇ ਨਾਲ ਤੇ ਕੱਪੜੇ ਕਿਸੇ ਹੋਰ, ਮੈਂ ਨਹੀਂ ਬੋਲਦੀ ਕਿਸੇ ਨਾਲ। ਸੋਰੀ ਬੇਟਾ, ਵੈਰੀ ਸੋਰੀ, ਮੈਂ ਭੁੱਲ ਹੀ ਗਈ ਕਾਲੀ ਵਿੱਚ ਸੀ ਨਾ। ਕੱਲ ਮੈਂ ਤੁਹਾਡੇ ਲਈ ਇੱਕ ਸੋਹਣੀ ਜਿਹੀ ਡਰੈਸ ਲੈ ਕੇ ਆਉਂਗੀ, ਠੀਕ ਹੈ? ਮੈਨੂੰ ਮਾਫ ਕਰ ਦੇ ਮੇਰੀ ਪਿਆਰੀ ਚੇਤੀ। ਕੱਲ ਨੂੰ ਲਿਆਣੀ ਹੋਰ ਡਰੈਸ, ਅਸੀਂ ਸਾਰੇ ਮਿਲ ਕੇ ਸਾਰ ਲਵਾਂਗੀ। ਤੂੰ ਮੇਰੀ ਡਰੈਸ ਪਾ ਲਈ, ਹੁਣ ਤਾਂ ਚੱਲੀ ਲਵੇਂਗੀ, ਪਰ ਵੈਸੇ ਤਾਂ ਚੱਲ ਮਾਰਦੀ ਹੈ। ਕਿਉਂ ਜੂਨੀਅਰ? ਯੈਸ ਬੌਸ। ਮਾਂ ਮਾਂ, ਮੈਂ ਜਦੋਂ ਤੇਰੀ ਕੱਖ ਵਿੱਚ ਆਈ ਸਾਂ, ਮੈਨੂੰ ਬੜਾ ਚਾਅ ਸੀ ਇਹ ਸੋਹਣੀ ਦੁਨੀਆ ਵੇਖਣ ਦਾ। ਮਾਂ, ਤੇਰੀ ਕੁੱਖ ਦਾ ਨਿੱਕ ਮੈਨੂੰ ਕਦੇ ਨਹੀਂ ਭੁੱਲ ਸਕਦਾ। ਮੈਨੂੰ ਆਪਣੇ ਅੰਮ੍ਰਿਤ ਵਰਗੇ ਖੂਨ ਨਾਲ ਪਾਲ ਰਹੀ ਸੀ ਤੂੰ, ਤੇ ਜਦੋਂ ਮੇਰੇ ਨਿੱਕੇ ਨਿੱਕੇ ਹੱਥ ਬਣਨੇ ਸ਼ੁਰੂ ਹੋਏ ਤਾਂ ਮੈਂ ਰੱਬ ਦਾ ਬੜਾ ਧੰਨਵਾਦ ਕਰਦੀ ਸਾਂ ਕਿ ਇੰਨੇ ਸੋਹਣੇ ਸੋਹਣੇ ਹੱਥਾਂ ਨਾਲ ਮੈਂ ਆਪਣੀ ਮਾਂ ਦੀ ਸੇਵਾ ਕਰਿਆ ਕਰੂੰਗੀ। ਤੇ ਜਦੋਂ ਮੇਰੇ ਛੋਟੇ ਛੋਟੇ ਪੈਰ ਬਣਨੇ ਸ਼ੁਰੂ ਹੋਏ ਤਾਂ ਮੈਨੂੰ ਬੜਾ ਚਾਅ ਸੀ ਕਿ ਮੈਂ ਭੱਜ ਭੱਜ ਕੇ ਆਪਣੀ ਮਾਂ ਨਾਲ ਕੰਮ ਕਰਾਇਆ ਕਰੂੰਗੀ। ਤੇ ਮੈਨੂੰ ਬੜੀ ਕਾਹਲ ਹੁੰਦੀ ਸੀ ਕਿ ਕਦੋਂ ਮੇਰੀਆਂ ਇਹ ਛੋਟੀਆਂ ਛੋਟੀਆਂ ਅੱਖਾਂ ਖੁੱਲ੍ਹਣ ਤੇ ਮੈਂ ਆਪਣੀ ਸੋਹਣੀ ਜਿਹੀ ਮਾਂ ਨੂੰ ਵੇਖਾਂ। ਪਰ ਮਾਂ, ਪਰ ਮਾਂ, ਅਚਾਨਕ ਅਚਾਨਕ ਇਹ ਕੀ ਹੋਇਆ ਕਿ ਇੱਕ ਪਲ ਵਿੱਚ ਮੇਰੇ ਸਾਰੇ ਸੁਪਨੇ ਟੁੱਟ ਗਏ। ਪਰਮਾਤਮਾ ਵੱਲੋਂ ਬਖਸ਼ੇ ਮੇਰੇ ਸੋਹਣੇ ਜਿਹੇ ਮਨੁੱਖੀ ਸਰੀਰ ਤੇ ਚਾਕੂ ਛੁਰੀਆਂ ਚੱਲਣ ਲੱਗੀਆਂ। ਮਾਂ, ਉਹਨਾਂ ਨੇ ਮੇਰੇ ਸੋਹਣੇ ਸੋਹਣੇ ਹੱਥ ਪੈਰ ਵੱਢ ਕੇ ਟੋਟੇ ਟੋਟੇ ਕਰਕੇ ਤੇਰੀ ਨਿੱਕੀ ਕੁੱਖ ਚੋਂ ਬਾਹਰ ਕੱਢ ਮਾਰਿਆ। ਮਾਂ, ਮੈਨੂੰ ਲੱਗਿਆ ਸੀ ਕਿ ਕਿਸੇ ਜ਼ਾਲਮ ਨੇ ਮੱਲੋ ਮੱਲੀ ਮੇਰੀ ਮਾਂ ਦੀ ਕੁੱਖ ਦਾ ਬੂਹਾ ਖੋਲ ਕੇ ਇਹ ਪਾਪ ਕੀਤਾ ਹੋਵੇਗਾ। ਮੇਰੀ ਮਾਂ ਆਪਣੀ ਮਰਜ਼ੀ ਨਾਲ ਆਪਣੀ ਕੁੱਖ ਸੁੰਨੀ ਨਹੀਂ ਕਰ ਸਕਦੀ। ਕੀ ਕਰਦੀ? ਜਦ ਮੈਨੂੰ ਪਤਾ ਹੀ ਲੱਗ ਗਿਆ ਸੀ ਕਿ ਮੇਰੀ ਜਾਨ ਦਾ ਖੌਫ ਬਣ ਕੇ ਤੂੰ ਮੇਰੀ ਕੁੱਖ ਵਿੱਚ ਆ ਗਈ ਤਾਂ ਕੀ ਮੈਂ ਜ਼ਿੰਦਗੀ ਭਰ ਤੇਰੀ ਜ਼ਿੰਮੇਵਾਰੀ ਦਾ ਭਾਰ ਢੋਈ ਜਾਣਾ ਸੀ? ਮੈਂ ਜਠਾਣੀ ਨੂੰ ਰੱਜ ਕੇ ਵਿਹਣੇ ਦਿੱਤੇ ਸਨ। ਮੈਂ ਲੋਕਾਂ ਸਾਹਮਣੇ ਨਿਉੜਾ ਨਹੀਂ ਸੀ ਚਾਹੁੰਦੀ ਤੇ ਮੇਰੀ ਜਠਾਣੀ ਨੇ ਕਿਤੇ ਮੈਨੂੰ ਜਾਣ ਦੇਣਾ ਸੀ? ਮਾਂ, ਰੱਬ ਨੇ ਕਿਰਪਾ ਕੀਤੀ ਤੇ ਮੈਂ ਤੂੰ ਜੀਵਾ ਤੇਰੀ ਕੁੱਖ ਵਿੱਚ ਆਈ ਤੇ ਉਸੇ ਤਰ੍ਹਾਂ ਹੀ ਫੇਰ ਚਾਵਾਂ ਲਾਡਾਂ ਦੇ ਸੁਪਨੇ ਲੈਣ ਲੱਗੀ। ਪਰ ਅਚਾਨਕ ਫੇਰ ਉਹ ਜਿਹੀ ਹੀ ਚਾਲਮ ਹੱਥਾਂ ਨੇ ਮੇਰੀ ਨਿੱਕੀ ਜਿਹੀ ਦੇਹ ਦੇ ਟੋਟੇ ਟੋਟੇ ਕਰਕੇ ਫੇਰ ਤੇਰੀ ਕੁੱਖ ਚੋਂ ਬਾਹਰ ਕੱਢ ਸੁੱਟਿਆ। ਮਾਂ, ਇਸ ਵਾਰੀ ਮੈਨੂੰ ਲੱਗਿਆ ਕਿ ਮੇਰੀ ਮਾਂ ਕਿੰਨੀ ਮਜਬੂਰ ਹੋਏਗੀ ਕਿ ਕੋਈ ਚਾਲਮ ਹੱਥ ਮੇਰੀ ਮਾਂ ਦੀ ਕੁੱਖ ਫੇਰ ਸੁਣੀ ਕਰ ਗਏ। ਜੇ ਮੈਂ ਤੈਨੂੰ ਜੰਮ ਲੈਂਦੀ ਤਾਂ ਮੇਰਾ ਨੱਕ ਵੱਢਿਆ ਜਾਣਾ ਸੀ। ਜਠਾਣੀ ਨੇ ਭਲਾ ਮੈਨੂੰ ਕਦੋਂ ਜਾਣ ਜੋਗੀ ਛੱਡਣਾ ਸੀ? ਮਾਂ, ਮੈਂ ਤੀਜੀ ਵਾਰ ਫੇਰ ਤੇਰੀ ਕੁੱਖ ਵਿੱਚ ਆ ਕੇ ਫੁੱਲ ਵਾਂਗੂ ਖੇਡਣਾ ਸ਼ੁਰੂ ਕੀਤਾ ਤਾਂ ਫੇਰ ਇੱਕ ਦਿਨ ਇਹੋ ਜਿਹੇ ਚਾਲਮ ਹੱਥਾਂ ਨੇ ਚਾਕੂ ਛੁਰੀਆਂ ਚਲਾ ਕੇ ਮੇਰੇ ਕੋਮਲ ਕੋਮਲ ਅੰਗਾਂ ਨੂੰ ਵੱਢ ਟੁੱਕ ਕੇ ਤੇਰੀ ਕੁੱਖੋਂ ਬਾਹਰ ਵਗਾ ਮਾਰਿਆ ਤੇ ਧਰਤੀ ਮਾਂ ਦੀ ਵੱਡੀ ਕੁੱਖ ਵਿੱਚ ਮੈਨੂੰ ਦੱਬ ਦਿੱਤਾ ਗਿਆ। ਮਾਂ, ਮੈਂ ਉੱਥੇ ਇਸ ਧਰਤੀ ਮਾਂ ਦੀ ਕੁੱਖ ਵਿੱਚ ਬੂਟਾ ਬਣ ਕੇ ਉੱਗੀ ਤੇ ਫੁੱਲ ਬਣ ਕੇ ਮਹਿਕਣ ਲੱਗੀ। ਮਾਂ, ਤੂੰ ਜਦੋਂ ਮੇਰੇ ਫੁੱਲ ਤੋੜ ਕੇ ਮੰਦਰ ਗੁਰਦੁਆਰੇ ਜਾ ਕੇ ਚੜ੍ਹਾਉਣ ਲੱਗੀ ਤੇ ਪੁੱਤ ਦੀਆਂ ਮੰਨਤਾਂ ਮੰਗਣ ਲੱਗੀ ਤਾਂ ਮੈਨੂੰ ਪਤਾ ਲੱਗਿਆ ਕਿ ਤੂੰ ਵੀ ਨਹੀਂ ਸੀ ਚਾਹੁੰਦੀ ਕਿ ਮੈਂ ਤੇਰੀ ਕੁੱਖੋਂ ਜਨਮ ਲਵਾਂ। ਤੂੰ ਵੀ ਦੁਨੀਆ ਨਾਲ ਰਲ ਕੇ ਸੋਚਣ ਲੱਗ ਪਈ ਕਿ ਧੀਆਂ ਪੁੱਤਰਾਂ ਦੇ ਬਰਾਬਰ ਨਹੀਂ ਹੁੰਦੀਆਂ। ਪਰ ਮਾਂ, ਤੂੰ ਇਹ ਨਾ ਸੋਚਿਆ ਕਿ ਜੇ ਤ੍ਰਿਪਤਾ ਮਾਤਾ ਦੀ ਮਾਂ ਵੀ
तेरे वर्गी सोच रख के तृप्ता माता दा कतल अपने कुख विच ही कर दिंदी तां दुनिया नूं तारन वाले गुरु नानक देव जी इस दुनिया ते किवें आउंदे ते बेबे नानकी अपने वीर दियां किकलियां किवें पाउंदी। मां परमात्मा दी बनाई हर एक कुख इन्नी पवित्र हुंदी है कि उहदे विचों श्री राम ते श्री कृष्ण जी वर्गे महापुरुष जन्म लैंदे ने। चल चंगा मां, मैनू तां तेरे नाल इन्ना प्यार है कि मैं परमात्मा दे दरबार दे पूहे अग्गे बैठी तेरा इंतजार करांगी। पर मां, मैनू बड़ा अफसोस होवेगा जद तैनू इत्थे आ के पता लगेगा कि हर एक मनुखी जामे विचों लंघण वालिआं नूं इत्थे आ के लेखा देना पैंदा है। मां, इत्थे तां लिखिआ है लेखा रब मंगे सिया तू आहो केरे कम। हां मां, इत्थे तां इह वी लिखिआ है ए शरीरा मेरिआ इस जग में आए कै क्या तुद करम कमाया। मां, इह धीआं नूं मारन वर्गे जिहड़े भैड़े करम तू करदी है तैनू इस सच्चे दरबार विच कोई थां नहीं मिलन देंगे। मां, तू सानू तिन्ना पैणा नू मार के कन्या दान करन वर्गा पुन्न तां अपने नसीबा विच कवा ही बैठी है। तां हुण जे तेरे वांगू सारियां मावां ही अपनियां धीआं नू मार देणगियां तां गुरनूर वीरे वास्ते तैनू कन्या दान कौन देगा। मां, दस मां, दस। नहीं, नहीं। ओ, ओ, मेरा पुत है, उसनू रिश्तियां दे काटे नहीं, कुड़ियां वाले उसदे अग्गे पिछे फिरनगे। ओ, ओ, मेरा पुत है, मेरा, हाँ, मेरा पुत है। पढ़दियां तुसीं हो ते जागना सानूं पैंदा। बस हुण मैं होर कुछ नहीं बना के देना तुहानूं, बहुत हो गया। हुण सौं जाओ, रात बहुत हो चुकी है, मैं भी सौण लगी। ओहो मम्मा, तुसीं सौ जाओ, सानूं पढ़न दिओ, तुसीं आराम करो। सानूं जो चाहिदा होएगा असीं अपने आप लै लवांगे, तुसीं क्यों फिक्र करदे हो। चंगा, पढ़ लो। हे सच्चे पातशाह, मेरी अर्जोई परवान करी, इन्हां दी मेहनत सफल करी, पौड़ी पौड़ी चढ़ दिया, इस सिखरां नूं छू जा, मेहर करी सच्चे पातशाह। परम टाइम बड़ा हो रहा है, कानून नहीं आया तक। वो आज कॉलेज किसे लेट क्लास दी गल करदा सी, मैनूं लगदा उहदे कॉलेज क्लास लगदी होणी। जिहड़े अफसर बनन लई रात रात जाग के किताबां पढ़दे, असीं तां बिना पढ़े ही अफसर हां। साडा इस 100 रुपए नाल की बनूगा। कड्डो 5000। 5000? केड़ा 5000? पता नहीं कित्थों धक्के खाना फिरदा अच्छे दी रात तई, इन्ना पैसा किड़े खूह विच छुट्टदा वा तू। बापू, एक की खूह छड्डो ते 5000 रखो मेरी तली ते। सानू दस ते दे, इन्ना पैसा करना की तू। बस वो दोस्तां च शर्त हार गया सी, तुसी इंज समझ लो कि पार्टी करनी। बिगड़ गया ना, तेने साडे हाथ नहीं आना। आहो, पार्टी करनी। आ वेख ला अपना लाडला पुत, करता फिरता। सच्चियां नीतां वालियां दियां मुरादां रब हमेशा पूरियां करदा है। अपने वड्डे दियां कुड़ियां
दिन जरूर अफसर बन जाएंगे। मैं तो कहना एक डॉक्टर जरूर बन जाए, घरे इलाज होजू, एवें बाहर नहीं टक्करां मारनियां पैणगियां। भाई गोडे भी कहड़ा हुण काम करदे ने। छोटे नूं पता नहीं की मार वज्जी है, केड़ी माड़ी किस्मत लिखा के लियाया। नूर जम्मिया तां सब नूं बेनूर करता, चंगा खाना चंगा पाउणा ते मंदा बोलना, नित दिहाड़े शिकायतां लांदियां ने उहदियां घरे। साडा तां जीउणा मुश्किल कर दित्ता इस मुंडे ने। की सोचिया सी ते की हो गया सुजीत कोरे? हुण तां रब ही राखा इस परिवार दा। मैं थक गया उसनूं समझा समझा के, पर कन्ना ते जून ही रेंग दी मूर्ख दे। ओ मेरे रब्बा, मरिया जा रहा मैं, तोड़ लगदी है, हड्ड पैर टुटे जा रहे ने, कोई मेरा गला कुट के मार दियो मैनू। इस बॉडी कुट के चाह पिला दे, मरिया जा रहा मैं। कुत्ते दी मौत मरना है, अपने आप नूं तां सांभ नहीं सकदा। पुत पुत कर दा दी मेरे रब, हे सच्चे पातशाह, साडे बच्चियां ते रहम कर। रात रात पर जाग के मेहनत करके अज इस मुकाम ते पहुंचिया ने। साडे परिवार ते ऐवें कृपा बनाए रखी। अज मेरी धीआं दी मेहनत नूं रंग चढ़िया, उन्हां नूं सफलता मिली है। हे सच्चे पातशाह, उन्हां नूं हिम्मत देवी, समर्था देवी, ताकि वह देश ते दुनिया की सेवा कर सकन। नाले साड़ी ते दादा दादी दीदी, एना तो अलावा साड़ा हो कोई नहीं। कसूरवार मान लिया ते हर वारी कतल करा दिता। मां हुण की सुधरना है, मैं धरती ते आउण नूं तरस गई ते तू डुबदी रही अपने पुत्तर दी लालसा विच। हुण केड़ा तेरा सिर नीवा नहीं हो रहा, लोकी तां ताने मेणे मारदे ही ने। मां वेख लई किते मेरे कतल दा दर्द नासूर ना बन जाए तेरे लई। कदे कदे तां मैं सोचती हां कि तेरी गल ठीक ही है, पर तू आके केड़ा मेरे नसीब बदल देने सी। नसीब तो मेरे अपने ही सी, ते नाले अजे भी सोचती हाँ कि डुल्ले बेरां दा अजे भी की विगड़े। कदे ना कदे तो मेरा पुत सुधर ही जाऊ ना। मैडम, ये ड्रग्स वाले गिरोह की हरकतें वधियां जा रही हैं। मैं इस फाइल में सारी रिपोर्ट लिख के इत्थे छड्ड गया सी।
सारी रिपोर्ट पढ़ ली है। मैं लगता है इस सारे गिरोह का करता करता बिल्लू ही है। बिल्लू तो असि थर्ड डिग्री इस्तेमाल करके देख रहे हैं पर कुछ भी नहीं पकड़ा। सिर्फ यही कह रहा है भाई किसी होर लई काम करदा पर उसका नाम नहीं दसदा। पर मैडम जी मैनू पूरा यकीन है कि यह सारा कारोबार बिल्लू का ही है। हुण साढ़े हाथ का फोन भी लग गया जड़ा भी उन्हें कॉल करता है असं सारे हिरासत में लै रहे हैं भाई पूछताछ ले मामले की हद तक जाने वास्ते साढ़े को सिर्फ एक सबूत बच रिकॉर्ड कॉल। मां नहीं रीसा तेरिया तेनू पुत चाहिदा सी ए नहीं सोचा कि जे सारे इंजतियां नू कुख विच कतल कर दे रहे ता मासी पुआ वाले रिश्ते नहीं रहने तेनू कदे नू नसीब नहीं होनी तेरा वंश किवें चलू। मां जे तेरे मां प्यो तेनू कुख विच एवें कतल कर देंदे ता तू मेरे दादा दादी दे घर नू बन के किवें आउंदी। अज असीं गल कर रहे हां डॉक्टर गुरमेल चहल नाल। डॉक्टर चहल अपने डॉक्टरी हुनर दे नाल नाल म्यूजिक विच भी काफी दिलचस्पी रखते हैं। डॉक्टर चहल एक क्वालिफाइड एमडी डॉक्टर हैं जेडे अपने गीत संगीत राही लोगों नू समाजिक बुराइयां बारे जागरूक करन दी कोशिश कर रहे हैं। साडे समाज विच अजकल एक बहुत ही भैड़ी रीत चल पई है ओ रीत जिहदे विच कुड़ियां नू कुख विच ही खत्म कर दिता जांदा है। डॉक्टर चहल ने अपनी नवी एल्बम विच भ्रूण हत्या नू रोकन वास्ते लोगों नू जागरूक किया है कि कुड़ियां नू मारना एक बहुत वड्डी लानत है। डॉक्टर साहब तुसी साडे दर्शकां नू दसो कि इस प्रोजेक्ट ते कम करन दा ख्याल तुहानू किवें आया। साडे देश दी धरती गुरुआं पीरां फकीरां दी धरती इस पवित्र धरती ते गर्भ विच ही जांच करवा के लड़कियां दी हत्या करन वाला कुकर्म साडे सारयां वास्ते बहुत वड्डा कलंक है। इसे भैड़ी सोच करके साढ़े पंजाब दे विच लड़कियां की गिणती लड़कियां के मुकाबले बहुत ही घट रह गई है। साढ़े कुछ जिलों के हज़ार लड़कियां के पिछे लड़कियां की गिणती घट के सिर्फ 785 के करीब ही रह गई है। जे असी कुदरत के बनाए मेल फीमेल के बैलेंस में इं ही बिगाड़ते चले गए तो असी अपन आने वाली पीढ़ियों का बहुत नुकसान कर जावे जोड़ा साढ़े देश वास्ते बहुत ही घातक सिद्ध हो सकता है। इस करके मैं अपनी इस नवी एल्बम दे विच सारे लोगों तक यह सुनेहा पहुँचाने की कोशिश की है कि लड़कियां किसी भी पक्षों लड़कियां तो घट नहीं होंदियां वह भी पढ़ लिख के उच्चे अहुदियां ते पहुँच के अपने माँ बाप का नाम रोशन कर सकदियां हन। इसलिए साडा सारयां दा फर्ज बनता है कि असीं भ्रूण हत्या नूं रोकीए अते अपने देश नूं खुशहाल बनाईए। डॉक्टर साहब तुहाडी इस नवी एल्बम विच एक दिल दीआं गहराईआं नूं छू जाण वाला गीत है तिया हुंदिया रूप खुदा दा तिया मारो ना ए दुनिया दे लोको कहर गुजारो ना ते आओ देखते हैं डॉक्टर चहल दा लिखिया ते गाया ए गीत। तिया हुंदिया रूप खुदा दा तिया मारो दुनिया दे लोको कहर गुजारो ना।
ਦਾ ਸੱਚਾ ਸੁੱਚਾ ਅੰਤ ਨੂੰ ਬਣਦੀਆਂ ਟੋਈ ਧੀਆਂ ਕਰਦੀਆਂ ਦੁੱਖ ਸੁੱਖ ਸਾਂਝੇ ਹੋਰ ਕਰੇ ਨਾ ਕੋਈ ਬੁੱਢੇ ਵਾਰੇ ਬਣਨ ਡੰਗੋਰੀ ਆਪੇ ਹੱਥੀ ਮਾਰੋ ਨਾ ਏ ਦੁਨੀਆਂ ਦੇ ਲੋਕੋ ਤੇਰੇ ਗੁਜ਼ਾਰੋ ਨਾ ਏ ਦੁਨੀਆਂ ਦੇ ਲੋਕੋ ਧੀਆਂ ਮਾਰੋ ਨਾ ਏ ਦੁਨੀਆਂ ਦੇ ਲੋਕੋ ਕਰ ਗੁਜ਼ਾਰੋ ਨਾ ਸਿੰਘ ਸੁਖਦੇਵ ਸੂਰਮੇ ਇਸ ਦੀ ਕੁੱਖੋਂ ਜਾਏ ਦੇਸ਼ ਦੀ ਖਾਤਰ ਜਾਨਾਂ ਦੇ ਗਏ ਧੰਨ ਜਣੇ ਦੀ ਮਾਏ ਸੂਰਮਿਆਂ ਦੀ ਜਨਨੀ ਜਾਲਮੋ ਮਾਰੋ ਨਹੀਂ ਨੂਰ ਨਹੀਂ ਅਸੀਂ ਨਹੀਂ ਮਰਨ ਦੇਣਾ ਆਪਣੇ ਯਾਰ ਨੂੰ ਆ ਛੱਡ ਤੇ ਆਲੇ ਮਾਰ ਲੰਘਾ ਲੈ ਸੰਗ ਚੋਂ ਕਾਲੀ ਨਾਗਣੀ ਹੈ ਖਾਸ ਤੇਰੇ ਲਈ ਫਟਾਫਟ ਖਾਂਦਾ ਹੋ ਆਲੇ ਮਾਰ ਇਹ ਆਪਾਂ ਮਾਡਲ ਟਾਊਨ ਪਹੁੰਚਾਉਣਾ ਹੈ ਪਹਿਲਾਂ ਇੱਕ ਗੱਲ ਸੁਣ ਬਿੱਲੂ ਉਸਤਾਦ ਨੂੰ ਫੋਨ ਨਾ ਕਰੀ ਉਹ ਫੜਿਆ ਗਿਆ ਮਾਲ ਵੀ ਜ਼ਬਤ ਹੋ ਗਿਆ ਅਤੇ ਉਹਦਾ ਮੋਬਾਈਲ ਫੋਨ ਗਲਤੀ ਨਾਲ ਵੀ ਉਹਨੂੰ ਮੋਬਾਈਲ ਫੋਨ ਨਾ ਕਰਦੀ ਕਿਤੇ ਤੁਸੀਂ ਪੁਲਿਸ ਦੇ ਹੱਥ ਲੱਗ ਗਏ ਦੇਖ ਮੈਂ ਇਹ ਮਾਲ ਨਹੀਂ ਪਹੁੰਚਾ ਸਕਦਾ ਮੇਰੀ ਹਿੰਮਤ ਜਵਾਬ ਦੇ ਗਈ ਹੈ ਮੇਰੇ ਹੱਡ ਪੈਰ ਟੁੱਟੇ ਜਾ ਰਹੇ ਨੇ ਨਾ ਕਰਨ ਦਾ ਮਤਲਬ ਸਮਝਦਾ ਮਰਨਾ ਤਾਂ ਨਹੀਂ ਤੂੰ ਹੁਣ ਮਰਨ 'ਚ ਕੋਈ ਕਸਰ ਹੈ ਮੈਂ ਤੁਹਾਡੇ ਕੋਲ ਖਾਣ ਲਈ ਮਾਲ ਲੈਣ ਆਉਂਦਾ ਸੀ ਮੈਂ ਸਮਗਲਿੰਗ ਵਾਲੇ ਪਾਸੇ ਨਹੀਂ ਪੈਣਾ ਚੱਲ ਸਿਵਲ ਹਸਪਤਾਲ ਲੈ ਕੇ ਛੇਤੀ ਪਹੁੰਚੋ ਐਂਡ ਹਰੀ ਅਪ ਡੋਨਟ ਵੇਸਟ ਟਾਈਮ ਮੈਂ ਡਾਕਟਰ ਨਾਲ ਗੱਲ ਕਰਦੀ ਹੈਲੋ ਡਾਕਟਰ ਮੈਂ ਸੁਪਰਿਟੈਂਡੈਂਟ ਪੁਲਿਸ ਵੀਰ ਕੌਰ ਬੋਲ ਰਹੀ ਹਾਂ ਅਸੀਂ ਇੱਕ ਪੇਸ਼ੈਂਟ ਸੀਰੀਅਸ ਹਾਲਤ ਵਿੱਚ ਲੈ ਕੇ ਹਸਪਤਾਲ ਪਹੁੰਚੇ ਤੁਸੀਂ ਜਲਦੀ ਐਮਰਜੈਂਸੀ ਟ੍ਰੀਟਮੈਂਟ ਦਾ ਸਾਰਾ ਪ੍ਰਬੰਧ ਕਰਵਾ ਦਿਓ ਸ਼ਾਇਦ ਬਲੱਡ ਦੇਣ ਦੀ ਲੋੜ ਪਵੇ ਯੂਕਮ ਲਗਾਉਂਗੇ ਸੁਖਦੀਪ ਦੀਦੀ ਤੁਸੀਂ ਇੱਥੇ ਕਿਵੇਂ ਗੁਨੂਰ ਦਾ ਐਕਸੀਡੈਂਟ ਹੋ ਗਿਆ ਸੀ ਕੀ ਮੈਂ ਇਹਨੂੰ ਲੈ ਕੇ ਇੱਥੇ ਆਈ ਹਾਂ ਗੁਰਨੂਰ ਗੁਰਨੂਰ ਸਿਸਟਰ ਬਲੱਡ ਪ੍ਰੈਸ਼ਰ ਕਿੰਨਾ ਹੈ ਡਾਕਟਰ ਪ੍ਰਦੀਪ ਕੀ ਹਾਲ ਹੈ ਪੇਸ਼ੈਂਟ ਦਾ ਸਭ ਪਲਸ ਵੀਕ ਇਹ ਤਾਂ ਬਲੀਡਿੰਗ ਬਹੁਤ ਹੋ ਗਈ ਹੈ ਤੁਸੀਂ ਇਹਨਾਂ ਦੇ ਪਿਤਾ ਜੀ ਹੋ ਹਾਂਜੀ ਡਾਕਟਰ ਸਾਹਿਬ ਇਹਨਾਂ ਨੂੰ ਬਲੱਡ ਦਾ ਬੰਦੋਬਸਤ ਕਰਨਾ ਪਏਗਾ ਕੋਈ ਡੋਨਰ ਦਾ ਅਰੇਂਜਮੈਂਟ ਕਰਨਾ ਸਰ ਬਲੱਡ ਮੈਂ ਦੇਵਾਂਗੀ ਆਲਰਾਈਟ ਗੋ ਅਹੈਡ ਕੀ ਹੋ ਗਿਆ ਮੇਰੇ ਪੁੱਤ ਨੂੰ ਇਹ ਰੋਡ ਐਕਸੀਡੈਂਟ ਹੈ ਇਸ ਕਰਕੇ ਇਹ ਮੈਡੀਕਲ ਲੀਗਲ ਕੇਸ ਹੈ ਪੁਲਿਸ ਅਫਸਰ ਇਹਨੂੰ ਡੀਲ ਕਰ ਰਹੇ ਹੈ ਤੁਸੀਂ ਸਾਰੀ ਡਿਟੇਲ ਇਹਨਾਂ ਨੂੰ ਲਿਖਵਾ ਦਿਓ ਅਸੀਂ ਇਹਦਾ ਇਲਾਜ ਕਰਦੇ ਹਾਂ ਹਾਂਜੀ ਚਾਚਾ ਜੀ ਮੈਨੂੰ ਆਪਣੀ ਵਰਦੀ ਦਾ ਖਿਆਲ ਕਰਦੇ ਹੋਏ ਨਾ ਚਾਹੁੰਦੇ ਹੋਏ ਵੀ ਪੁਲਿਸ ਕਾਰਵਾਈ ਕਰਨੀ ਪਈ ਤੁਸੀਂ ਮੇਰੇ ਨਾਲ ਚੱਲੋ ਡਾਕਟਰ ਸਾਹਿਬ ਮੇਰਾ ਪੁੱਤਰ ਬਚ ਤਾਂ ਜਾਏਗਾ ਨਾ ਤੁਸੀਂ ਘਬਰਾਓ ਨਾ ਠੀਕ ਹੋ ਜਾਏਗਾ
ਮੁਲਜ਼ਮ ਗੁਰਨੂਰ ਨੇ ਸ਼ਰਾਬ ਦੇ ਨਸ਼ੇ ਵਿੱਚ ਐਕਸੀਡੈਂਟ ਕੀਤਾ ਹੈ। ਇਸ ਕਰਕੇ ਇਸ ਜ਼ੁਲਮ ਦੀ ਮੁਲਜ਼ਮ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਿੱਤੀ ਜਾਵੇ। ਪਲੀਜ਼ ਮਿਲੋਰਡ, ਮੈਂ ਗੁਰਨੂਰ ਦੇ ਬਿਹਾਫ 'ਤੇ ਅਪੀਅਰ ਹੋਈ ਹਾਂ। ਮਿਲੋਰਡ, ਸਰਕਾਰੀ ਵਕੀਲ ਸਾਹਿਬ ਦੀ ਦਲੀਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਗੁਨਾਹਗਾਰ ਨੂੰ ਸਜ਼ਾ ਮਿਲਣੀ ਹੀ ਚਾਹੀਦੀ ਹੈ, ਪਰ ਇੱਕ ਗੁਰਨੂਰ ਨੂੰ ਜੇਲ੍ਹ ਭੇਜ ਕੇ ਅਸੀਂ ਸਮਾਜ ਦੇ ਸਾਰੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾ ਸਕਾਂਗੇ? ਨਹੀਂ ਮਿਲੋਰਡ, ਨਹੀਂ ਮਿਲੋਰਡ, ਮੈਂ ਗੁਰਨੂਰ ਦੇ ਪਿਛੋਕੜ ਨੂੰ ਧਿਆਨ ਵਿੱਚ ਰੱਖਦੇ ਹੋਏ ਗੁਰਨੂਰ ਦੀ ਮਾਂ ਨੂੰ ਇਸ ਮਾਣਯੋਗ ਅਦਾਲਤ ਵਿੱਚ ਪੇਸ਼ ਹੋਣ ਦੀ ਇਜਾਜ਼ਤ ਚਾਹੁੰਦੀ ਹਾਂ। ਇਜਾਜ਼ਤ ਹੈ ਜੱਜ ਸਾਹਿਬ, ਇਹ ਸਾਰਾ ਕਸੂਰ ਮੇਰਾ ਹੈ। ਮੈਂ ਗੁਰਨੂਰ ਦੇ ਜਨਮ ਤੋਂ ਪਹਿਲਾਂ ਆਪਣੀਆਂ ਤਿੰਨ ਧੀਆਂ ਦਾ ਕਤਲ ਆਪਣੀ ਕੁੱਖ ਵਿੱਚ ਹੀ ਕਰ ਚੁੱਕੀ ਹਾਂ। ਅਬੋਰਸ਼ਨ ਕਰਵਾ ਕੇ ਸ਼ਾਇਦ ਉਸੇ ਦਾ ਇਹ ਨਤੀਜਾ ਹੈ ਕਿ ਨਸ਼ਿਆਂ ਦੇ ਹਨੇਰੇ ਵਿੱਚ ਗੁੰਮ ਹੋ ਗਿਆ। ਅੱਜ ਮੈਨੂੰ ਲੱਗਦਾ ਜੇ ਮੇਰੀਆਂ ਤਿੰਨ ਧੀਆਂ ਜਾਉਂਦੀਆਂ ਹੁੰਦੀਆਂ ਤਾਂ ਵੀ ਨਵਾਂ ਕਾਬਲ ਅਫਸਰ ਬਣ ਕੇ ਮੇਰੇ ਘਰ ਦਾ ਨਾਂ ਰੌਸ਼ਨ ਕਰ ਰਹੀਆਂ ਹੁੰਦੀਆਂ। ਮੈਂ ਉਹਨਾਂ ਨੂੰ ਕਤਲ ਕਰ ਦਿੱਤਾ ਤੇ ਮੇਰੇ ਲਾਡ ਪਿਆਰ ਨੇ ਖੁੱਲੇ ਮਿਲਦੇ ਪੈਸਿਆਂ ਨੇ ਗੁਰਨੂਰ ਨੂੰ ਵਿਗਾੜਿਆ ਤੇ ਅੱਜ ਇਹ ਸਾਲ 'ਚ ਖੜਾ। ਜਿਹਦਾ ਕੋਈ ਕਸੂਰ ਆ ਤਾਂ ਸਿਰਫ ਇੰਨਾ ਕਿ ਇਹਨੂੰ ਮੇਰੇ ਵਰਗੀ ਮਾਂ ਮਿਲੀ। ਇਸ ਦੀ ਸਜ਼ਾ ਇਸ ਨੂੰ ਨਹੀਂ ਜੱਜਦਾ, ਮੈਨੂੰ ਮਿਲਣੀ ਚਾਹੀਦੀ ਹੈ, ਮੈਨੂੰ ਮਿਲਣੀ ਚਾਹੀਦੀ ਹੈ। ਦੋਹਾਂ ਧਿਰਾਂ ਦੀ ਬਹਿਸ ਸੁਣਨ ਤੋਂ ਬਾਅਦ ਤੇ ਗੁਰਨੂਰ ਦੀ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਅਦਾਲਤ ਗੁਰਨੂਰ ਨੂੰ 2000 ਰੁਪਏ ਜੁਰਮਾਨਾ ਕਰਦੀ ਹੈ ਤੇ ਨਾਲ ਹੀ ਗੁਰਨੂਰ ਨੂੰ ਇਹ ਨਸੀਹਤ ਦਿੰਦੀ ਹੈ ਕਿ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਅਜਿਹੀਆਂ ਬੁਰਾਈਆਂ ਨੂੰ ਭੁੱਲ ਕੇ ਆਪਣੀ ਜ਼ਿੰਦਗੀ ਸੱਚੇ ਰਾਹ ਤੇ ਲਾਣੀ ਪਵੇਗੀ। ਸਾਡੇ ਸਾਰਿਆਂ ਲਈ ਖੁਸ਼ੀ ਭਰਿਆ ਦਿਨ ਹੈ। ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਸਾਡੇ ਸਾਰਿਆਂ ਨਾਲ ਸਾਂਝੇ ਕਰਨ। ਅੱਜ ਦਾ ਦਿਨ ਅਸੀਂ ਬੜੇ ਫਖਰ ਨਾਲ ਮਹਿਸੂਸ ਕਰਦੇ ਹਾਂ ਕਿ ਅੱਜ ਅਸੀਂ ਆਪਣੇ ਪਿੰਡ ਦੇ ਇੱਕੋ ਪਰਿਵਾਰ ਦੀਆਂ ਤਿੰਨ ਬੱਚੀਆਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ। ਇਹਨਾਂ ਤਿੰਨੇ ਬੱਚੀਆਂ ਨੇ ਆਪਣੇ ਪਿੰਡ ਦਾ ਅਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕੀਤਾ ਹੈ। ਇਹਨਾਂ ਬੱਚਿਆਂ ਨੇ ਸਾਬਤ ਕਰ ਦਿੱਤਾ ਹੈ ਕਿ ਕੁੜੀਆਂ ਵੀ ਮੁੰਡਿਆਂ ਨਾਲੋਂ ਕਿਸੇ ਪੱਖੋਂ ਘੱਟ ਨਹੀਂ। ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਸਾਡੇ ਪਿੰਡ ਦੀਆਂ ਤਿੰਨੇ ਲੜਕੀਆਂ ਨੂੰ ਸਟੇਜ 'ਤੇ ਬੁਲਾ ਕੇ ਸਨਮਾਨਿਤ ਕੀਤਾ ਜਾਵੇ। ਅਸੀਂ ਤਿੰਨੋਂ ਇਸ ਪਿੰਡ ਦੇ ਭੈਣਾਂ ਭਰਾਵਾਂ ਤੇ ਬਜ਼ੁਰਗਾਂ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਇੱਜ਼ਤ ਮਾਣ ਬਖਸ਼ਿਆ। ਇਸ ਸਨਮਾਨ ਦੇ ਅਸਲੀ ਹੱਕਦਾਰ ਸਾਡੇ ਮੰਮੀ ਪਾਪਾ ਨੇ ਜਿਨ੍ਹਾਂ ਨੇ ਸਾਨੂੰ ਪਾਲਿਆ, ਪੋਸਿਆ, ਪੜ੍ਹਾਇਆ, ਲਿਖਾਇਆ ਤੇ ਇਸ ਮੁਕਾਮ ਤੱਕ ਪਹੁੰਚਣ ਦੇ ਕਾਬਿਲ ਬਣਾਇਆ। ਦਈਆਂ ਮੁੱਲੀਆਂ ਦੌਲਤਾਂ ਨੂੰ ਜੱਗ ਵਾਲੇ ਉਹ ਮਾਰ ਮੁਕਾਇਓ ਨਾ, ਇਹ ਕੁੱਖ ਹੈ ਰਾਜੇ ਰਾਣਿਆਂ ਦੀ, ਇਹਨਾਂ ਗਊਆਂ ਉੱਤੇ ਜ਼ੁਲਮ ਕਮਾਇਓ। ਸਾਡੀਆਂ ਧੀਆਂ ਸਾਡਾ ਸਰਮਾਇਆ ਹਨ। ਜਿਸ ਧਰਤੀ 'ਤੇ ਸੀਤਾ ਵਰਗੀਆਂ ਧੀਆਂ ਪੈਦਾ ਹੋਈਆਂ ਅਤੇ ਬੇਬੇ ਨਾਨਕੀ ਵਰਗੀਆਂ ਭੈਣਾਂ ਨੇ ਆਪਣੇ ਵੀਰਾਂ ਦੀਆਂ ਕਿੱਕਲੀਆਂ ਪਾਈਆਂ, ਸਾਡੇ ਦੇਸ਼ ਦੀ ਇਸ ਪਵਿੱਤਰ ਧਰਤੀ 'ਤੇ ਕੁਝ ਗੁੰਮਰਾਹ ਹੋਏ ਲੋਕਾਂ ਵੱਲੋਂ ਗਰਭ ਵਿੱਚ ਹੀ ਧੀਆਂ ਨੂੰ ਮਾਰ ਦੇਣਾ ਇੱਕ ਬਹੁਤ ਹੀ ਸ਼ਰਮਨਾਕ ਗੁਨਾਹ ਕੀਤਾ ਜਾ ਰਿਹਾ ਹੈ। ਇਸ ਮਸਲੇ ਵਿੱਚ ਗਰਭ ਵਿੱਚ ਹੀ ਲਿੰਗ ਪਛਾਣ ਕਰਕੇ ਧੀਆਂ ਦੀ ਹੱਤਿਆ ਕਰਨ ਵਾਲੇ ਡਾਕਟਰ ਵੀ ਹਿਪੋਕ੍ਰੈਟਿਕ ਓਥ ਨੂੰ ਭੁੱਲ ਕੇ ਇੱਕ ਬਹੁਤ ਵੱਡਾ ਜੁਰਮ ਕਰ ਰਹੇ ਹਨ। ਧੀਆਂ ਹੁੰਦੀਆਂ ਰੂਪ